ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਐਕਸਪਰਟ ਯਾਤਰੀ। ਤੇ ਕੱਲ ਫਾਈਨਲੀ ਤੁਸੀਂ ਸਾਡਾ ਦੇਖਿਆ ਸੀਗਾ ਦਿੱਤਾ ਰੋਏ ਕਪੂਰ ਵਾਲਾ ਵਲੌਗ। ਤੇ ਜਲੰਧਰ ਤੋਂ ਅਸੀਂ ਰਾਤੀ ਕਾਫੀ ਲੇਟ ਵਾਪਸ ਆਏ ਹਾਂ, ਸਾਨੂੰ 12-1 ਵੱਜ ਗਏ ਸੀਗੇ ਤੇ ਸਾਰਾ ਕੰਮ ਨਿਬੇੜਦਿਆਂ ਨੂੰ। ਸੋ ਅੱਜ ਅਸੀਂ ਹੈਗੇ ਚੰਡੀਗੜ੍ਹ 'ਚ ਤੇ ਅੱਜ ਜਿਹੜੀ ਫਿਲਮ ਦਾ ਅਸੀਂ ਕੰਮ ਕਰ ਰਹੇ ਹਾਂ ਉਹ ਹੈਗੀ ਹੈ ਜੀ ਫਿਲਮ ਸਹੁਰਿਆਂ ਦਾ ਪਿੰਡ। ਸੋ ਬਹੁਤ ਜਲਦੀ ਤੁਹਾਨੂੰ ਸਹੁਰਿਆਂ ਦੇ ਪਿੰਡ ਦੀ ਜਿਹੜੀ ਸਟਾਰਕਾਸਟ ਆ ਉਹਦੇ ਨਾਲ ਵੀ ਮਿਲਾਵਾਂਗੇ ਅਤੇ ਅੱਜ ਦਾ ਪੂਰਾ ਇਵੈਂਟ ਵੀ ਕੱਲ੍ਹ ਦੇ ਇਵੈਂਟ ਦੀ ਤਰ੍ਹਾਂ ਕਵਰ ਕਰਕੇ ਤੁਹਾਨੂੰ ਦਿਖਾਇਆ ਜਾਊਗਾ। ਸੋ ਬਣੇ ਰਹੋ ਐਕਸਪਰਟ ਯਾਤਰੀ ਦੇ ਨਾਲ। ਮੋਨਿਕਾ ਸਵੇਰ ਦੇ 10 ਵਜੇ ਤੋਂ ਆਪਦੀ ਜਿਹੜੀ ਵਾਰੀ ਦੀ ਵੇਟ ਕਰ ਰਹੀ ਹੈ ਵਿਚਾਰੀ। ਇਹ ਲੇਟ ਹੋਇਆ कुंदन ਦੇ ਕਰਕੇ बिकॉज ये देखिए इस आदमी को लेट पहुंचा। वो मेरा मेकअप वाला नहीं आया था, हेयर वाला नहीं आया था। ये मेकअप ये देखो साथ में तो खड़े हैं सभी भाई। मेरा तो सर सच्ची बात बताऊँ, मेरा केयर टेकर ही नहीं आया था जो मेरे को लेके आया था। सब को अपने अपने बहाने हैं, मरेगा सब। प्रोड्यूसर ਦਾ ਬਰਥਡੇ ਹੈ, ਕੀ ਗਿਫਟ ਦੋਗੇ ਦੁਨੀਆ ਵਾਲਾ ਸਾਡੇ ਪ੍ਰੋਡਿਊਸਰ ਨੂੰ? ਟਿਕਟਾਂ। ਤੁਸੀਂ 8 ਜੁਲਾਈ ਨੂੰ ਕਹਿੰਦਾ ਬਰਥਡੇ ਛੱਡੋ, ਕਹਿੰਦਾ ਸੁੱਕਿਆ ਆਪਣਾ ਸਹੁਰਿਆਂ ਦਾ ਪਿੰਡ। ਹਾਂ ਨਹੀਂ, ਆ ਬਰਥਡੇ ਗਿਫਟ ਆ ਮੇਰਾ। ਆ ਬਰਥਡੇ ਗਿਫਟ ਸਹੁਰਿਆਂ ਦਾ ਪਿੰਡ ਦਾ ਟਿਕਟਾਂ ਲੈਣੀ ਲੋਕਾਂ ਟਿਕਟਾਂ ਨੇ ਹਿੱਟ ਕਰਾ ਦੇਣੀ ਯਾਰ। ਓ ਮਾਈ ਗॉड, ਚਲੋ ਵੀਰੇ ਆਓ। ਕੇਕ ਦਾ ਟਾਈਮ ਆਇਆ। ਭਾਜੀ ਵੱਲੋਂ ਅਸੀਂ ਗਿਆ, ਅਸੀਂ ਭਾਜੀ ਵੱਲੋਂ ਗਿਫਟ ਦਿੰਦੇ ਆ ਸਹੁਰਿਆਂ ਦਾ ਪਿੰਡ। ਆ ਜਾਓ। ਅਰੇ ਤੁਹਾਡਾ ਬਰਥਡੇ ਆ। ਚਲੋ ਕਰਾ ਮੈਂ ਤੇਰੀ ਆ। ਭਾਜੀ ਆ ਜਾਓ ਨਾ। ਤੂੰ ਕਾਹਤੋਂ ਕੱਟ ਰਿਹਾ? ਮੇਰੇ ਨਾਲ ਭਾਜੀ ਕੱਟੋ ਯਾਰ। ਆ ਜਾਓ, ਨਹੀਂ ਕੱਟੋ। ਚਲੋ ਹੈਪੀ ਬਰਥਡੇ ਟੂ ਯੂ, ਹੈਪੀ ਬਰਥਡੇ